अस्सलाम वालेकुम सजनों ते बेलियो, आज दिन है जी मंगल दा ते एक दफा फिर फहरे सियालकोट आजम डोगर साहब दे डेरे ते मौजूद आ। माशाल्लाह नवे जानवर आ गए ने, सारे जानवरां दी तसल्ली कराने आ ते इन्हां दी कीमत भी मालूम कर लेने आ। ते त्री है अज जनाब 3 मार्च 2021 दिन है जी मंगल दा ते डेरा जनाब आजम डोगर साहब दा। माशाल्लाह 5 बच्चियां ने ते 5 ही झोटियां ने, सारे जानवरों की तसली करावां दे। डोगर साहब आओ जी सामने। अस्सलाम वालेकुम। वालेकुम सलाम जी फराज भाई, क्या हाल है? ठीक ठाक हो? अल्लाह का शुक्र सर, तुम सुनाओ ठीक हो? बड़ा ही अल्लाह सुनदा आसान, थोड़िया दुआवां ने मेरे लो सारे भरावां सलाम है। मैं एक बार फिर कहांगा इन्ना भरावां दी चाहत ते मोहब्बत है कि असीं दोबारा फिर बाद चढ़ के मैदान दे विच आउने आं भाई। माशाल्लाह मैदान कोई बात नहीं, नहीं बिल्कुल जी, सारे दोस्तां नूं तारीफ है। साडे कोलों इन्ना ही माल नहीं खरीदना ते असीं फराज भाई लिया के भी की करना है, बन के ते नहीं बहना। एक दफा दोस्तां नूं अपना तारीफ भी करवा दिओ। जिला सियालकोट तहसील डस्का गांव पीरो जाके ते झोटियां भी भरावां प्योर नीली दियां वहाना वा। ते फिर ये गल कहांगा फराज साहब, साडी एक भी झोटी जू तो अलावा इधर दी साबत होए ऑन रिकॉर्ड ये गल कह रहा वा जी। 5 लाख रुपया जवान नूं इनाम देवांगा ते उह झोटी भी दे देंगा जिहड़ी मेरी झोटी उदो होते तो पिछा दी साबत होई जावे, नीली बार दी ना होए। ਇਸ ਜੂ ਦੀ ਕੋਈ ਵੀ ਬੰਦਾ ਮੇਰੀ ਮਾਈ ਸਾਬਤ ਕਰੇ 5 ਲੱਖ ਰੁਪਏ ਨੂੰ ਇਨਾਮ ਦੇਵਾਂਗਾ। ਕੀ ਬਾਤ ਹੈ ਡੋਗਰ ਸਾਹਿਬ ਦੀ ਜੀ। ਭੋਲਾ ਸਾਹਿਬ ਲੈ ਕੇ ਆਓ ਜੀ ਵੱਛੀ ਨੰਬਰ 1। ਲਓ ਜੀ ਦੋਸਤੋ ਚੈੱਕ ਕਰੋ ਵੱਛੀ ਨੰਬਰ 1। ਰਾਜ ਸਾਹਿਬ ਇਹ ਵੱਛੀ ਅੱਜ ਹੀ ਸੂਈ ਹੈ ਜੀ, 2 ਘੰਟੇ ਪਹਿਲਾਂ ਬੈਂਦੀ ਨਹੀਂ, ਫਿਰ ਜੋੜ ਵਾਸਤੇ ਇਹਦਾ ਨਾ ਬੌਲਾ ਬੱਚੇ ਨੂੰ ਵੀ ਭਜਾਇਆ ਅਜੇ ਜੀ, ਬੌਲਾ ਅੱਧਾ ਕੱਢਿਆ ਮੁੰਡਿਆਂ ਨੇ। ਠੀਕ ਹੈ, ਉੱਥੇ ਲੈ ਜਾ ਕੇ। ਬੌਲਾ ਕਿੰਨਾ ਕੱਢਿਆ? ਬੌਲਾ ਇਹਦਾ ਕੱਢਿਆ ਤਾਂ 7 ਕਿਲੋ। ਠੀਕ ਹੈ, ਕਿਨਵਾ ਸੁਆ ਸੂਈ ਜੇ? मुकम्मल जसामत चेक कर लो, दूसरा सुआ सुई ਤਨਾ ਦੀ ਚਵਾ ਦੀ ਪਸਮਾ ਦੀ ਸਾਡੀ ਗਰੰਟੀ ਹੋਏਗੀ। ਠੀਕ ਹੈ ਹਾਂਜੀ। ਚੋਲਸਤਾਨੀ ਤੇ ਕਿਹਦਾ ਕ੍ਰਾਸ ਦੱਸਿਆ? ਜਰਸੀ। ਮਾਸ਼ਾਅੱਲਾ। ਲੋ ਜੀ ਦੋਸਤੋ ਲਿਬਾਸ ਵੀ ਚੱਕ। ਠੀਕ ਹੈ, ਪਿੱਛੇ ਜਾ ਕੀ ਸੁ ਬੱਚਾ? ਬੱਚਾ ਲੋ ਜੀ ਦੋਸਤੋ, ਬੱਚਾ ਵੀ ਚੱਕ ਕਰ ਲੋ। ਬੱਚੇ ਦੀ ਨਸਲ ਕਿਹੜੀ ਜੇ? ਸਾਹੀਵਾਲ ਕ੍ਰਾਸ ਤੇ ਵੱਛੀ ਦੀ ਆਪਣੀ ਨਸਲ ਹੈ ਜੀ, ਚੋਲਸਤਾਨੀ ਤੇ ਜਰਸੀ ਦਾ ਕ੍ਰਾਸ। ਲਬਾਸ ਅਦਰੋਂ ਵੀ ਚੈੱਕ ਕਰ ਲਓ ਜੀ, ਮਾਸ਼ਾਅੱਲਾ ਸੋਹਣੀ ਚੀਜ਼ ਹੈ। ਦੂਸਰਾ ਸੁਆ ਸੂਈ ਹੈ। ਡੋਗਰ ਸਾਹਿਬ ਆਓ ਜੀ ਸਾਹਮਣੇ, ਵੱਛੀ ਨੰਬਰ 1 ਦਾ ਰੇਟ ਲਾਓ। ਰਾਜ ਸਾਹਿਬ ਸਾਡੀ ਚੀਜ਼ ਦੇ ਰੇਟ ਲਾਉਣ ਨੂੰ ਜਿਹੜਾ ਜਿੰਨਾ ਮਰਜ਼ੀ ਲੱਗ ਗਿਆ, ਦੂਜਿਆਂ ਗਾਹਾਂ ਨਹੀਂ ਇਹਦਾ ਲਾਉਣਾ। 270 75 240 ਦੀ ਵੱਛੀ ਦੇਵਾਂਗੇ। ਵੱਛੀ ਨੰਬਰ 1 ਤੇ 2,40,000। ਹਾਂਜੀ ਠੀਕ ਹੈ ਜੀ। ਭੋਲਾ ਸਾਹਿਬ ਵੱਛੀ ਨੰਬਰ 2 ਲੈ ਕੇ ਆਓ। 80-85 ਗਾਈਆਂ ਨੇ ਗੁਜਰਾਂ ਦੇ ਕੋਲ, ਜਿਨ੍ਹਾਂ ਦੇ ਕੋਲੋਂ ਇਹ ਵੱਛੀ ਆਈ ਹੈ। 80-85 ਗਾਈਆਂ ਨੇ ਉਹਨਾਂ ਕੋਲ, 20 ਕਿਲੋ ਦਾ ਗਵਾਲ ਦੇ ਵਿੱਚ ਵੱਛੀ ਦਾ ਪਿਛਲੇ ਸਵੇਰ ਦਾ ਰਿਕਾਰਡ ਹੈ। ਮੂੰਹ ਤਾਂ ਇੱਧਰ ਵੇਖੋ, ਹਲੇ ਹੁਣ 6 ਦੰਦ ਦੇ। ਇਹ ਵੇਖੋ ਕੰਨੀਆਂ ਹੋਈਆਂ ਖਲੋਤੀਆਂ ਨੇ ਦੋਵਾਂ ਸਾਈਡਾਂ। ਲਓ ਜੀ ਦੋਸਤੋ ਚੈੱਕ ਕਰ, ਖਲੋਤੇ ਨੇ ਛੋਟੀ ਕੰਨੀ। ਇਹ ਵੇਖ ਲਓ, ਠੀਕ ਹੈ ਵੱਛੀ ਨੰਬਰ 1 ਸੀ ਜੀ। ਭੋਲਾ ਸਾਹਿਬ ਲੈ ਕੇ ਆਓ ਜੀ ਵੱਛੀ ਨੰਬਰ 2 ਲੈ ਕੇ ਆਓ। ਲਓ ਜੀ ਦੋਸਤੋ ਚੈੱਕ ਕਰੋ ਵੱਛੀ ਨੰਬਰ 2। मुकम्मल जसामत चेक करा लो, वच्छी नंबर 2 वे चेहरा भी चेक कर लो जी। माशाल्लाह सोहनी चीज है। कोई भी गां 3+ तो थले नहीं रही जिन्होंने कोलो वैरी आई जी। डॉगर साहब चोलस्तानी का क्रास है। भोला साहब टोरो जी तसली करा दो। ਪਹਿਲਾ ਸੁਆ ਨੇ ਸੁਣਾ ਕੱਦ ਵੇਖੋ ਤੇ ਵੈੜੀ ਦਾ ਪੁੱਛਾ ਵੇਖੋ, 2 ਮਹੀਆਂ ਜਿੰਨਾ ਚੌੜਾ। ਮਾਸ਼ਾਅੱਲਾ ਮਾਸ਼ਾਅੱਲਾ। ਦਿਨ ਕਿੰਨੇ ਲੈ ਰਹੀ ਜੇ? ਦਿਨ ਵੈੜੀ ਹਲੇ 10 ਦਿਨ ਰਹਿੰਦੇ, 9 ਮਹੀਨੇ ਪੂਰੇ ਹੋਣਗੇ। ਠੀਕ ਹੈ ਜੀ। ਭੋਲਾ ਸਾਹਿਬ ਲੈ ਕੇ ਆਓ ਜੀ ਇੱਧਰ। 8-9 ਤਰੀਕ ਮੇਰੇ 9 ਮਹੀਨੇ ਪੂਰੇ ਹੋਣਗੇ। 8-9 ਅਪ੍ਰੈਲ ਨੂੰ? ਹਾਂਜੀ। ਅੱਜ 3 ਮਾਰਚ ਹੈ? ਹਾਂਜੀ ਠੀਕ।
आओ जी डॉक्टर साहब सामने, मच्छी नंबर दो दा रेट लाओ। चलो जी जितो आई इन्हां दी कोई भी वच्छी 3 लीटर तो थले नहीं आई। लो जी दोस्तों चेक करो माशाल्लाह वच्छी नंबर 3, चेहरा भी वेख लो जी मुकम्मल जी सामत वेख लो, वच्छी दीआं बरीकियां वेखो जी। डॉगर साहब सुन ली जे ठीक है, 10 दिन लै रही है। कितना सुआ ने सुना है? दूसरा सुआ सुना है 10 दिन। तीन नस्ल की केड़ी जे? फ्रीजियन ते चोलस्तानी दा क्रॉस है। दूसरा सुआ ने सुना है माशाल्लाह। लो जी दोस्तों मुकम्मल जसामत चेक करो जी। पूरी वैरी मान भी दे कि नहीं? हेलो चेक करो देखो। लो जी दोस्तों माशाल्लाह वैरी नंबर 3 मुट्ठी थाने देखो बिठाने दे होते। आओ जी डॉक्टर साहब सामने वच्छी नंबर 3 दा रेट लाओ जी। डॉक्टर साहब जिन्नी के प्यारी बच्ची है तो जो है चीज है जी एदा रेट ल जाइए ते दा रेट लानू दिल नहीं करदा प्यार, लेकिन भरावा कहना किसी का भी नहीं लान दे। जेडे भरा ने मांग ली आईदा रेट होगा बच्ची का 2,85,000 रुपया। बच्ची नंबर 3 ते 2,85,000 पिछले सुबह 3 लीटर दी गारंटी ते रही है वैरी, दूसरे सुबह सुई है ठीक है, 2 दिन दी सुई जे हुण एरी माई लाइव जवाई भी करानी है ठीक है। दूसरा सुआ सुई किदन दी सुई है? 2 दिन हो गए ने। किन्ना बोला दे रही है? बोला होने विच वाने है तेरे को आए 23-24 किलो बोला वादी होएगा काट नहीं ठीक है 23-24 किलो। ਦੂਜੇ ਬਲਾ ਸਾਹਿਬ ਇੱਕ ਗੱਲ ਹੈ ਵੇ ਜੀ, ਮੈਂ ਫੇਰ ਕਹਾਂਗਾ ਜੇ ਪਾਉਣਾ ਕੋਈ ਤਾਂ ਫੇਰ ਇਹਨਾਂ ਦੇਣਾ। ਬਿਲਕੁਲ ਜੀ ਪਾਉਣਾ ਹੀ ਕੋਈ ਵੀ ਦੁੱਧ ਕਰਨਾ ਜੋਣਾ। ਹਾਂਜੀ ਗੱਲ ਡੋਗਰ ਸਾਹਿਬ ਦੂਸਰਾ ਸੁਆ ਸੁਈ ਹੈ ਵੱਛੀ ਦੀ ਨਸਲ ਕਿਹੜੀ ਜੇ? ਫਰੀਜ਼ੀਅਨ ਤੇ ਸਾਈਵਾਲ ਦਾ ਕਰਾਸ ਹੈ ਜੀ ਮਾਸ਼ਾਅੱਲਾ। 2 ਦਿਨ ਹੋ ਗਏ ਨੇ ਸੋਇਆ? ਹਾਂ ਜੀ ਠੀਕ ਹੈ। ਪਿੱਛੇ ਜਾ ਕੀ ਸੁ? ਬੱਚਾ ਤੋ ਜੀ ਬੱਚੇ ਦੀ ਨਸਲ ਕਿਹੜੀ ਹੈ ਡੋਗਰ ਸਾਹਿਬ? ਦੂਜਾ ਫਰਾਜ਼ ਸਾਹਿਬ ਵਪਾਰ ਸਾਰੀ ਦੁਨੀਆ ਕਹਿੰਦੀ ਮੈਂ ਕਰਨਾ ਸਾਡੇ ਇੱਥੇ ਪਿੰਡਾਂ ਦੇ ਵਿੱਚ ਅੱਗੇ ਵੀ ਜੇ ਕੋਈ ਬੰਦਾ ਕਹਿੰਦਾ ਮੇਰੇ ਵਾਲ ਚਿੱਟੇ ਹੋ ਗਏ ਵਪਾਰ ਦੇ ਵਿੱਚ, ਸਾਡੇ ਉਮਰ ਦੇ ਨਾਲ ਜਾਂ ਧੁੱਪੇ ਫਿਰ ਕੇ ਚਿੱਟੇ ਨਹੀਂ ਹੋਏ ਨਾ ਗਾਈਆਂ ਦੇ ਵਿੱਚ ਹੁੰਦੇ ਨੇ ਬਈ ਚਿੱਟੇ ਵਾਲੇ ਥੋੜ੍ਹੇ ਨਜ਼ਰ ਹੁੰਦੇ ਨੇ ਪਰ ਜਿਹੜੇ ਹੋਏ ਨੇ ਨਾ ਗਾਈਆਂ ਦੇ ਵਿੱਚ ਹੋਏ ਨੇ ਨਹੀਂ ਉਮਰ ਨਹੀਂ ਹੋਈ ਠੀਕ ਹੈ। ਬੰਦਾ ਐਵੇਂ ਕਹਿ ਜਾਣਾ ਕਿ ਮੇਰੇ ਉਮਰ ਦੇ ਨਾਲ ਵਾਲ ਚਿੱਟੇ, ਮੇਰੇ ਗਾਈਆਂ ਦਾ ਵਪਾਰ ਕਰਦੇ ਆ ਵਾਲ ਚਿੱਟੇ ਹੋ ਗਏ ਨੇ, ਨਹੀਂ 12 ਮਹੀਨੇ 30 ਦਿਨ ਗਾਈ ਦਾ ਕੰਮ ਕਰਦੇ ਆ ਬਈ, ਇਹ ਨਹੀਂ ਕਿ ਇੱਕ ਦਿਨ ਗਾਈ ਲੈਣ ਦੀ ਤੈਨੂੰ ਵੇਚ ਲਿਆ ਇਹਦਾ ਹੀ ਕੋਈ ਘਾਟਾ ਵਾਧਾ ਹੋ ਗਿਆ, ਨਹੀਂ ਤੇ ਅੱਲਾ ਦੇ ਫਜ਼ਲ ਨਾਲ ਵੱਧ ਚੜ ਕੇ ਅੱਗੇ ਨੂੰ ਚੰਗਾ ਹੀ ਮਾਲ ਵੀਡੀਓ ਦੇ ਵਿੱਚ ਪਾਉਂਦੇ ਆ ਬਈ ਹਰ ਵਾਰ। ਬਿਲਕੁਲ ਜੀ ਮਾਸ਼ਾਅੱਲਾ ਮਾਲ ਸੋਹਣਾ ਹੁੰਦਾ ਡੋਗਰ ਸਾਹਿਬ ਅੱਛੀ ਨੰਬਰ ਸਾਰੇ ਬੰਦਿਆਂ ਗਾਈਆਂ ਲਿਆਉਂਦੇ ਨੇ ਭਾਵੇਂ ਚੀਜ਼ ਤੇ ਵੇਖੋ ਨਾ ਕੀ ਹੈ ਜੀ, ਇਹਦੀ ਮੈਂ ਲਾਈਵ ਚਵਾਈ ਵੀ ਕਰਾਣੀ ਹੈ ਵੈੜੀ ਦੀ ਠੀਕ ਹੈ। ਵੈੜੀ ਨੰਬਰ 4 ਦਾ ਰੇਟ ਲਾਓ ਜੀ। ਰਾਜ ਸਾਹਿਬ ਰੇਟ ਲਾਉਣ ਦੇ ਵੈੜੀ ਦਾ ਭਾਵੇਂ 4,00,000 ਵੀ ਲਾਵਾਂ ਤੇਰੇ ਦੁੱਧ ਦੇ ਹਿਸਾਬ ਨਾਲ ਇਹਦਾ ਥੋੜ੍ਹਾ ਹੈ, ਇਹਦਾ ਪਿਛਲੇ ਸੂਬੇ ਦਾ 3 ਲੀਟਰ ਦਾ ਰਿਕਾਰਡ ਰਿਹਾ ਪਹਿਲਾਂ ਵੈੜੀ ਦਾ ਪਿਛਲੇ ਸੂਬੇ ਦਾ, ਹੁਣ ਦਾ ਵੈੜੀ ਦਾ ਰੇਟ ਜਿਹੜਾ ਨਾ 3,35,000 ਰੁਪਇਆ ਲਾਵਾਂਗਾ ਇਹਦਾ ਠੀਕ ਹੈ। ਵੈੜੀ ਨੰਬਰ 4 ਸੀ 3,35,000 ਬੱਚੇ ਦੀ ਨਸਲ ਵੀ ਦੱਸਿਓ ਦੋਸਤਾਂ ਨੂੰ। ਇਹਦਾ ਬੱਚਾ ਕਰਾਸ ਹੈ ਜੀ ਸਾਈਵਾਲ, ਸਾਈਵਾਲ ਕਰਾਸ ਠੀਕ ਹੈ ਜੀ। ਜੀ ਭਲਾ ਸਾਹਿਬ ਲੈ ਕੇ ਆਓ ਜੀ ਵੱਛੀ ਨੰਬਰ 5 ਇੱਥੇ ਸਾਹਮਣੇ ਲੈ ਕੇ ਆਓ ਮੁਕੰਮਲ ਜਸਾਮਤ ਦੋਸਤਾਂ ਨੂੰ ਚੈੱਕ ਕਰਾ ਲਈਏ। ਲਓ ਜੀ ਦੋਸਤੋ ਚੈੱਕ ਕਰੋ ਮਾਸ਼ਾਅੱਲਾ ਵੱਛੀ ਨੰਬਰ 5 ਦੇਖੋ ਮਾਸ਼ਾਅੱਲਾ ਸਾਰੀਆਂ ਗਾਈਆਂ ਦੇ ਕੱਦ ਨਹੀਂ ਹੁੰਦੇ, ਸੋਹਣਾ ਕੱਦ ਬੋਤੇ ਜੀ ਭੋਲਾ ਸਾਹਿਬ ਟੋਰੋ ਜੀ ਡੋਗਰ ਸਾਹਿਬ ਪਟਿਆਣੇ ਆਈ ਹੈ ਇਹਦਾ ਪਹਿਲਾਂ ਦਾ 28 ਕਿਲੋ ਦਾ ਰਿਕਾਰਡ ਹੈ ਚੋਲਸਤਾਨੀ ਆਸਟ੍ਰੇਲੀਅਨ ਕ੍ਰਾਸ ਦੇ, ਚੋਲਸਤਾਨੀ ਤੇ ਆਸਟ੍ਰੇਲੀਅਨ ਕ੍ਰਾਸ। ਹਾਂਜੀ ਸੂਈ ਹੈ ਕਿ ਸੋਨ ਵਾਲੀ ਹੈ? ਸੋਨ ਵਾਲੀ ਹੈ ਹਲੇ ਕੱਢ ਦੀ ਇਹ ਕੋ 12-13 ਦਿਨ ਠੀਕ ਹੈ 12 ਤੋਂ 13 ਦਿਨ ਲੈ ਰਹੀ ਹੈ ਦੂਸਰਾ ਸੂਆ ਨੇ ਸੋਨਾ ਕੀਮਤੀ ਚੀਜ਼ਾਂ ਨੇ ਜੀ, ਹਈਏ ਵੈੜੀ ਇੰਨੀ ਬੱਬੀ ਨਹੀਂ ਵੈੜੀ ਸੂਈ ਨਹੀਂ
ਸਾਨੂੰ ਤੇ ਪਤਾ ਹੈ ਨਸਲ ਦਾ ਤੇ ਅਸੀਂ ਇਹਦੇ ਪੈਸੇ ਭਰ ਕੇ ਆ ਗਏ ਆ। ਇਹ ਕਿਸੇ ਭਰਾ ਫੋਨ ਤੇ ਮੰਗ ਲਈ ਦੇ ਦਾਂਗੇ ਤੇ ਢੇਰਾ ਜਿਹੜਾ ਨਾ ਫੋਨ ਤੇ ਹੋਏਗਾ ਹੁਣ ਨਹੀਂ ਦੇੜ ਪਾਣਾ ਵੀਡੀਓ ਜੇ ਰਹੀ ਤੇ ਅਗਲੀ ਵੀਡੀਓ ਦੇੜ ਦਾਂਗੇ। ਠੀਕ ਹੈ ਲੈ ਕੱਚੀ ਅਸ ਵਜੇ ਤੂੰ ਰੇਟ ਨਹੀਂ ਜੀ ਕੱਚੀ ਹੈ ਵੈੜੀ ਵਾਲੇ ਵੈੜੀ ਨੰਬਰ 5 ਸੀ। ਮਾਸ਼ਾਅੱਲਾ ਕਦ ਬੋਤੀ ਦਾ ਸੋਹਣਾ ਲੋ ਜੀ ਦੋਸਤੋ ਚੈੱਕ ਕਰੋ ਝੋਟੀ ਨੰਬਰ 1 ਜੀ ਭੋਲਾ ਸਾਹਿਬ ਚੌਗੀ ਹੈ ਝੋਟੀ ਮੂੰਹ ਗੇਟ ਗੇਟ ਦੀਆਂ ਵਿੱਥਾਂ ਦੇ ਉੱਤੇ ਥਾਂ ਨੇ ਵੇਖੋ ਇਹਦੇ ਥਾਂ ਨਾ ਚਾਰ ਦੰਦ ਦੇ ਹਾਂ ਜੀ ਕਿਨਵਾ ਸੁਆਸ ਹੋਈ ਜੇ ਇਹ ਪਹਿਲਾਂ ਮੂੰਹ ਚੌਗੀ ਹੈ ਝੋਟੀ ਠੀਕ ਹੈ ਦੋ ਦਿਨ ਹੋਏ ਨੇ ਸੂਈ ਨੂੰ ਕੱਟੀ ਪਿੱਛੇ ਜੇ ਦੇ ਠੀਕ ਹੈ ਲੋ ਜੀ ਦੋਸਤੋ ਚੈੱਕ ਕਰ ਲੋ ਜੀ ਝੋਟੀ ਨੰਬਰ 1 ਪਹਿਲਾ ਸੁਆਸ ਹੋਈ ਹੈ ਆਓ ਜੀ ਡੋਗਰ ਸਾਹਿਬ ਸਾਹਮਣੇ ਝੋਟੀ ਨੰਬਰ 1 ਦਾ ਰੇਟ ਲਾਓ ਰਾਜ ਸਾਹਿਬ ਸਾਡੀ ਚੀਜ਼ ਹੈ ਮੂੰਹ ਚੌਗੀ ਪਿਓ ਨੀਲੀ ਦੀ ਝੋਟੀ ਹੈ ਜਿਹੜੇ ਕਿਸੇ ਪ੍ਰਧਾਨ ਨੇ ਲਈ 2-3 lakh ਤੇ 25,000 ਛੋਟੀ ਨੂੰ 14-15 ਕਿਲੋ ਤਾਰਾ ਕਿਨਵਾ ਸੁਆਸ ਹੋਈ ਜੇ ਪਹਿਲਾਂ ਇਹ ਵੀ ਮੂੰਹ ਚ ਆਉਗੀ ਜੇ ਠੀਕ ਹੈ ਤੇ ਕਿੰਨਾ ਕੱਟਾ ਮਾਰ ਗਿਆ ਜਾ ਅੱਛਾ ਆਓ ਛੋਟੀ ਨੰਬਰ 2 ਦਾ ਰੇਟ ਲਾਓ ਕੱਟਾ ਵੀ ਵੇਚ ਵਾ ਦਿਓ ਕਿ ਭਰਾ ਚਲੋ ਕੋਈ ਨਹੀਂ ਇਹ ਕੱਟਾ ਮਾਰ ਗਿਆ ਜੇ ਦਾ ਅੱਗੇ ਕਰ ਕੇ ਭੋਲੇ ਤਾਰਾ ਮਾਰ ਅੱਗੇ ਕਰ ਭੋਲੇ ਅੱਗੇ ਕਰ ਕੇ ਤਾਰਾ ਮਾਰ ਜਵਾਈ ਹੁਣ ਪੜੇ ਤੇ ਜੁੰਦੇ ਹੋ ਵੀ ਆਜੀ ਮਰਿਆ ਵੇ ਆਹੋਂ ਉਹ ਤਾਂ ਕਹਿੰਦਾ ਰੇਟ ਹੋਇਆ ਠੀਕ ਹੈ ਆਓ ਝੋਟੀ ਨੰਬਰ 2 ਦਾ ਰੇਟ ਲਾਓ ਜਲਦੀ ਵੀ ਨਹੀਂ ਆ ਵੇਖਿਓ ਜੇ ਝੋਟੀ ਨੰਬਰ 2 ਵੇ ਪਹਿਲਾ ਸੁਆਸ ਹੋਈ ਜੇ ਲੇਕਿਨ ਜਿਹੜਾ ਜਾਵੇ ਜ਼ਾਇਆ ਹੋ ਗਿਆ ਮਰ ਗਿਆ ਡੋਗਰ ਸਾਹਿਬ ਆਓ ਜੀ ਝੋਟੀ ਨੰਬਰ 2 ਦਾ ਰੇਟ ਲਾਓ ਰਾਜ ਸਾਹਿਬ ਝੋਟੀ ਤੇ ਮੇਰੀ ਬੜੀ ਕੀਮਤ ਦੀ ਜੀ 3.5 ਦੀ ਝੋਟੀ ਦਵਾਂਗਾ 3.5 ਮੂੰਹ ਮੈਂ ਪਹਿਲਾਂ ਝੋਟੀ ਦੇ ਠੀਕ ਹੈ ਝੋਟੀ ਨੰਬਰ 2 ਸੀ ਦੁੱਧ ਕਿੰਨਾ ਦੇ ਰਹੀ ਹੂੰ ਦੁੱਧ ਦੇ ਕੋ 15-16 ਕਿਲੋ 15-16 ਕਿਲੋ ਆ ਦਿਓ ਭਰਾਵਾਂ ਠੀਕ ਹੈ ਝੋਟੀ ਨੰਬਰ 2 ਸੀ ਜੀ ਭੋਲਾ ਸਾਹਿਬ ਲੈ ਕੇ ਆਓ ਜੀ ਝੋਟੀ ਨੰਬਰ 3 ਲੈ ਕੇ ਆਓ ਇਹ ਵੀ ਕੱਢ ਲਿਆ ਬੂੜੀ ਦੇ ਲਓ ਜੀ ਦੋਸਤੋ ਚੈੱਕ ਕਰੋ ਜੀ ਝੋਟੀ ਨੰਬਰ 3 ਉਸ ਦਿਨ ਇੱਕ ਬਜ਼ੁਰਗਾਂ ਨੂੰ ਕਿਹਾ ਸੀ ਜੀ ਕਿ ਉਹਨਾਂ ਰੋਟੀ ਨਹੀਂ ਖਾਧੀ ਅਤੇ ਵੀਡੀਓ ਨਹੀਂ ਸਹੀ ਬਣਦੀ ਵੀ ਅੱਜ ਭੋਲਾ ਸਾਹਿਬ ਨੇ ਵੀ ਨਹੀਂ ਖਾਧੀ ਮੈਂ ਮਾਜ਼ਰ ਚਾਹੁੰਦਾ ਵਾਂ ਕਿ ਮੈਨੂੰ ਕਹਿਣਾ ਪਿਆ ਭੋਲਾ ਸਾਹਿਬ ਨੇ ਅੱਜ ਰੋਟੀ ਨਹੀਂ ਖਾਧੀ ਝੋਟੀ ਨੰਬਰ 3 ਰਾਜ ਸਾਹਿਬ 15-16 ਕਿਲੋ ਧਾਰਾ ਨੇ ਇਹਦੇ ਕੋਲ ਅੱਛਾ ਇਹ ਆ ਜਾ ਤੇ ਨੋ ਇਹਨੇ ਸੁਣੀ ਨੇ ਪਿੱਛੇ ਕੱਟੀ ਜੇ ਕਿਨਵਾ ਸੁਆਸ ਹੋਈ ਜੇ ਦੂਸਰਾ ਸੁਆਸ ਹੋਈ ਹੈ ਝੋਟੀ ਨੰਬਰ 3 ਵੇਖੋ ਸਿੰਦਨ ਸਿੰਘ ਝੋਟੀ ਦੇ ਮਾਸ਼ਾਅੱਲਾ ਤੇ ਨਸਲ ਦੀ ਕਿਹੜੀ ਹੈ ਇਹ ਸਾਰੀਆਂ ਹੀ ਮਈਆਂ ਨੀਲੀ ਚੋਂ ਆਈਆਂ ਨੇ ਹੋਤਿਓਂ ਪਿਛਾਂ ਦੀ ਮੇਰੀ ਇੱਕ ਵੀ ਮੱਝ ਹੋਏ 5 ਲੱਖ ਰੁਪਇਆ ਨਾਮ ਦਾਂਗਾ ਜਵਾਨ ਨੂੰ ਠੀਕ ਹੈ ਪਿੱਛੇ ਸਾਡੀ ਮਾਈ ਸਾਬਤ ਕਰੇ ਪਿੱਛੇ ਕੱਟੀ ਸੂ ਕੱਟਾ ਹੂੰ ਕੱਟੀ ਹੂੰ ਮਗਰ ਕੱਟੀ ਲਓ ਜੀ ਦੋਸਤੋ ਵੀ ਚੈੱਕ ਕਰ ਲਓ ਜੀ ਆਓ ਜੀ ਡੋਗਰ ਸਾਹਿਬ ਸਾਹਮਣੇ ਝੋਟੀ ਨੰਬਰ 3 ਦਾ ਰੇਟ ਲਾਓ ਜੀ ਅਈ ਪੱਕੇ ਪੱਕੇ ਦੇ ਰੇਟ ਦੇਣੇ ਨੇ ਠੀਕ ਹੈ 3-40 ਦੀ ਝੋਟੀ ਦਾਂਗੇ 3,40,000 ਝੋਟੀ ਨੰਬਰ 3 ਸੀ ਹਾਂਜੀ ਠੀਕ ਹੈ ਮਾਸ਼ਾਅੱਲਾ ਜੀ ਭੋਲਾ ਸਾਹਿਬ ਲੈ ਕੇ ਆਓ ਜੀ ਝੋਟੀ ਨੰਬਰ ਹਾਂਜੀ ਝੋਟੀ ਵਾਹ ਸ਼ੌਕ ਹੀ ਕਰਾਣਾ ਭਾ ਭੋਲਾ ਝੋਟੀ ਵਾਲੇ ਕੋਲ ਐ ਸਾਹਮਣੀ ਝੋਟੀ ਨੰਬਰ 4 ਹਾਂਜੀ ਠੀਕ ਹੈ ਝੋਟੀਆਂ ਹੈ ਕਿੰਨੀਆਂ ਨੇ 4 ਨਹੀਂ ਆ ਜ਼ਿਆਦਾ ਨੇ 5 ਠੀਕ ਹੈ ਲਓ ਜੀ ਦੋਸਤੋ ਚੈੱਕ ਕਰੋ ਝੋਟੀ ਨੰਬਰ 4 ਜੀ ਡੋਗਰ ਸਾਹਿਬ ਦੂਸਰਾ ਸੁਆ ਸੂਈ ਹੈ ਠੀਕ ਹੈ ਭੋਲਾ ਸਾਹਿਬ ਲੈ ਕੇ ਆਓ ਜਿੱਦ ਅੱਧਾ ਰੇਟ ਤੇ ਨਹੀਂ ਲੈਣਾ ਠੀਕ ਹੈ ਇਹਦੇ ਪਿੱਛੇ ਜਾ ਕੀ ਹੈ ਹਾਂ ਭੋਲਾ ਸਾਹਿਬ ਕੱਟਾ ਠੀਕ ਹੈ ਝੋਟੀ ਨੰਬਰ 4 ਸੀ ਅੱਗੂ ਲੈ ਕੇ ਆਓ ਜੀ ਝੋਟੀ ਨੰਬਰ 5 ਝੋਟੀ ਨੰਬਰ 5 ਕਿਹੜੀ ਹੈ ਲਓ ਜੀ ਦੋਸਤੋ ਚੈੱਕ ਕਰੋ ਝੋਟੀ ਨੰਬਰ 5 ਜੀ ਡੋਗਰ ਸਾਹਿਬ
पिछे जो अभी वेख लो जी कटी है। डोगर साहब कि नवा सुवा सुई जे साहब चौगी लगन रही है पहला पहला सुवा जी। हां जी ठीक कितन दी सुई है किन्ना बोला कटे है बोला एक कोई कटे है किन्ना है एक 7 किलो 7 किलो चौगी कटी सारी कटी पसा भला तो लेना वा तो जी दोस्तों तसल्ली कर लो चोटी नंबर 5 सही है चेहरा भी देख लो चल रही है आओ डोगर साहब सामने छोटी नंबर 5 दा रेट लाओ जी दूसरे फोन ते रही हुंदी है जी होर किसी दा फोन भी कदे मिस नहीं कीता है वे भरावां नूं एक गुजारिश करने के 10-11 बजे तक मैं डेरे ते हुंदा उदों तक कॉल करो जदों मर्जी ठीक है बाद चो घंटा सौना भी हुंदा यार चलो बहुत शुक्रिया जी डॉक्टर साहब अल्लाह हाफिज़ ठीक है अल्लाह।